ਓਨਲੀ ਸਿਮ ਕਾਰਡ ਯੂ ਵਿਲ ਨੀਡ ਇਨ ਕੈਨੇਡਾ ਸੋ ਇੱਕ ਯਾਰ ਦੱਸਾਂ ਇੱਥੇ ਆ VFX ਜਲੰਧਰ ਪਤਾ ਕੀ ਸਿਸਟਮ ਚੱਲਦਾ ਉਹ ਮੋੜ ਦਿੰਦੇ ਆ ਤੇ ਕਹਿੰਦੇ ਲਾਗੋ ਪ੍ਰਿੰਟ ਕਰਾ ਕੇ ਲਿਆਓ ਤੇ ਉਹ ਫਿਰ ਲੈਂਦੇ ਜੋ 200 ਰੁਪਿਆ ਵੱਖਰਾ ਆਹ ਤੇ ਤੁਸੀਂ ਡਿਜ਼ਾਈਨ ਦੀਆਂ ਗੱਲਾਂ ਛੱਡ ਹੀ ਇਹ ਵੀ ਆਪਾਂ ਨੈਕਸਟ ਬਲੌਗ ਵਿੱਚ ਦੱਸਾਂਗੇ ਇਹ ਕਾਤੋਂ ਇਹ ਪਾਸਪੋਰਟ ਤੇ ਫਿਰ ਆ ਗਿਆ ਮੁੰਡੇ ਦਾ ਪ੍ਰਿੰਟ ਹੋ ਕੇ ਕਰਲਾਲ ਦੀ ਯਾਰ ਕਰਦੀ ਏ ਫਿਰ ਪੈਕਿੰਗ ਜੀ ਆ ਸਾਰੀ मॉर्निंग गाइस वेलकम टू अदर व्लॉग किवें हो जी सारे टाइम हो गया जी साढ़े दस अज का व्लॉग होने जा रहा बहुत ज्यादा स्पेशल क्योंकि गुरलाल का आ गया वीजा छे बजे फोन आया है साढ़े पांच बजे उन्होंने एजेंट का फोन आ गया कि तेरा वीजा आ गया कैनेडा का आप हूँ चलिया फिर गुरलाल के घरे कुलराज आ सोचते होने कि मैं मास्क मूँह से क्यों लाया नहीं ये मगर भी यार एक राज आ बड़ा तगड़ा सो कुलराज आ फिर जो आता फिर आप चलते हैं गुरलाल घरे खड़ते हैं केक तुम व्लॉग एंड तक जरूर वेखो ये व्लॉग से तुम सारा विखावे पासपोर्ट सबमिट कराने तो लैके पासपोर्ट रिसीव कर तक तो यार धुप इन्नी कि ज्यादा वजन की ना यार अजे कल परसों ही गल कर मैं गुरराज को आखन दिया मैं जो एजेंट है गुरलाल का उन्होंने आप कह दिए भी जो वीजा आऊगा ना उन्होंने दसे सीधा सानू कॉल करे ना तो आपू सरप्राइज देवे गुरलाल केक वूक मैं हाँ बना के आप कैनेडा वाला तो वह खड़ा गए तो पर गुरराज को याद नहीं रहा सो फिर अच्छ गुरलाल ने फिर अच्छ सानू सरप्राइज दिता सो आप हम खड़ते हैं फिर केक लिखना जो गुरलाल लिखना जो कंग्रेजुलेशन घेरे घेरे कंग्रेजुलेशन मोबाइल कंग्रेट आर यू एल ई टी आई ओ एन कंग्रेचुलेशन क्योंकि इदा सोहना लगता ठीक है सर ओके सर सो केक ले लिया आपां ते अर्श भी तुर पिया अर्श भी मैं भी पहुंचने वाला होना है ते फिर आपां हुण वेणिया जाके गुरलाल दा रिएक्शन यार गुरलाल अज इना चाह है ना अं आए नहीं तो रोटी नहीं उन्हें खाधी है सवेर का पानी तक पानी नहीं पीता बाबे तो पीता बाद पानी जिदन पूल च नहा तू जाना उछल दी नहर नहर च पानी आया है आ लै नहर गुरलाल खाने घेंट है काम दे बंदा बैठा रवे आन के किनारे दे ओ यार सामने आओ जो ड्राइविंग सीट हो गई चेंज बंद कर बैठा है पहला गियर पा लास्ट अजे नहीं पा पहला पहला पा डर गया
बाकी जिते तुम नहीं दिखाई देनी बाकी जिता eternity later। सो फाइनली गाइस मैच खेड के आप आ गए गुरलाल के पिंडों तो आप जीत गए। सो हूँ टाइम हो गया जी 8:02 हुए तो हूँ आप आए हैं घरे। सो गुड मॉर्निंग गाइस टाइम हो गया जी 8 चले आज आप चले जी जलंधर। अज हैगी गुरलाल की अपॉइंटमेंट की जी अपॉइंटमेंट आ उदन ही ले ली जिदन गुरलाल का वीजा आया तो बाकी आँदे की बीपी आ पासपोर्ट प्रिंटिंग पासपोर्ट प्रिंटिंग रिक्वेस्ट। सो यार बाकी पता नहीं है मतलब भी अज उन्हें पासपोर्ट सबमिट करना आ या नाल ही मतलब प्रिंट जहाँ करके जो कैनेडा का स्टीकर हों उदन ही अपना स्टैंप जी ला देंगे बाकी उत्थे जाके देखते हैं भी कितना सारा प्रोसैस हों। तो अपनी अपॉइंटमेंट हैगी 10 की आप 7:30 तुरे हाँ तो आप वधिया 9:00 पहुँच जाना उत्थे। यार गुरलाल पूरा एक्साइटेड है इधर एक बार मूँह वाले वेखो माड़ा यार ਤੇ ਬਾਕੀ ਬੰਦਾ ਐਡਾ ਡਾਊਨ ਟੂ ਅਰਥ ਹੈ ਨਾ ਉਦੋਂ ਦਾ ਇਹਨੇ ਪਤਾ ਨਹੀਂ ਲੱਗਣ ਦਿੱਤਾ ਵੀ ਮੇਰਾ ਕੈਨੇਡਾ ਦਾ ਵੀਜ਼ਾ ਆਇਆ ਵੀ ਮੈਂ ਕੈਨੇਡੀਅਨ ਹਾਂ ਐਡਾ ਡਾਊਨ ਟੂ ਅਰਥ ਆਏ ਤੁਹਾਡੀਆਂ ਮਿਹਰਬਾਨੀਆਂ। ਸ਼ੇਅਰ ਡਰਾਈਵਿੰਗ ਕਰ ਲਈ ਹੁਣ ਚੇਂਜ ਆਪਾਂ ਥੋੜ੍ਹਾ ਲੇਟ ਹੋ ਗਏ ਹਾਂ ਤੇ 2 hours later। ਸੋ ਯਾਰ ਪਹੁੰਚ ਗਏ ਜੋ ਆਪਾਂ ਤੇ ਪੂਰੇ 10:05 ਤੇ 5 ਮਿੰਟ ਤੇ ਪਹੁੰਚ ਗਏ ਜੋ ਤੇ ਇੱਧਰ ਗੁਰਰਾਜ ਹੁਣੀ ਭਰਦੇ ਆ ਕੋਈ ਫਾਰਮ ਜਿਹਾ ਜਿਹੜਾ ਗੁਰਲਾਲ ਦੇ ਉੱਥੇ ਚੱਲਣਾ ਹੈ ਤੇ ਆ ਫਾਰਮ ਜਿਹਾ ਭਰ ਕੇ ਤੇ ਫਿਰ ਆਪਾਂ ਚੱਲਦੇ ਹਾਂ ਹੁਣ ਉੱਧਰ ਇਹਦੇ ਜਿੱਥੇ ਦਾ ਹੁਣ ਆਇਆ ਉਹ BPRJ ਵਾਲਾ ਸਿਸਟਮ। ਗੁਰਲਾਲ ਤੇ ਚੱਲ ਗਿਆ ਜੀ ਅੰਦਰ ਤੇ ਉਹਨੂੰ ਮੇ ਵੀ 10-15 ਮਿੰਟ ਲੱਗ ਜਾਣੇ ਆ ਤੇ ਉਹਨਾਂ ਚਿਰ ਆਪਾਂ ਬੈਠੇ ਫਿਰ ਗੱਡੀ 'ਚ। ਸੋ ਇੱਕ ਯਾਰ ਦੱਸਾਂ ਇੱਥੇ ਆ VFX ਜਲੰਧਰ ਪਤਾ ਕੀ ਸਿਸਟਮ ਚੱਲਦਾ ਆਵੇ ਜਿਸ ਤਰ੍ਹਾਂ ਹੁਣ ਆ ਨਾ ਫਾਰਮ ਜਿਹਾ ਦਿੱਤਾ ਕੰਸੈਂਟ ਫਾਰਮ ਜਿਹਾ ਭਰਨ ਵਾਸਤੇ ਉਹਨਾਂ ਲਿਖਿਆ ਪਲੀਸ ਟਾਈਪ ਔਰ ਕੰਪਲੀਟ ਬਾਏ ਹੈਂਡ ਯੂਜ਼ਿੰਗ ਕੈਪੀਟਲ ਅਪਰ ਕੇਸ ਲੈਟਰ ਓਨਲੀ ਤੇ ਇਹ ਤੇ ਆਪਾਂ ਭਰਨਾ ਹੁੰਦਾ ਹੈ ਹੱਥ ਨਾਲ ਹੀ ਹਨਾ ਤੇ ਇਹ ਆਪਾਂ ਜਿਸ ਤਰ੍ਹਾਂ ਮੋਸਟਲੀ ਜਿਹੜੇ ਸਾਰੇ ਲੋਕ ਹਨਾ ਉਹ ਹੱਥ ਨਾਲ ਭਰ ਕੇ ਲਿਆਉਂਦੇ ਆ ਪਰ ਇੱਥੇ ਪ੍ਰਿੰਟਡ ਚੱਲਣਾ ਹੁੰਦਾ ਕੰਪਿਊਟਰ ਦੇ ਨਾਲ ਜਿੱਥੇ ਪ੍ਰਿੰਟ ਲਿਖਿਆ ਹੋਵੇ ਉਹ ਚੱਲਣਾ ਹੁੰਦਾ ਜਿਹਦੇ ਮੁੜ ਕੇ ਉਹ ਫਿਰ ਉੱਥੋਂ ਮੋੜ ਦਿੰਦੇ ਆ ਤੇ ਕਹਿੰਦੇ ਲਾਗੋ ਪ੍ਰਿੰਟ ਕਰਾ ਕੇ ਲਿਆਓ ਤੇ ਉਹ ਫਿਰ ਲੈਂਦੇ ਜੋ 200 ਰੁਪਈਆ ਵੱਖਰਾ ਆਹ ਜਿਹੜਾ ਸੌਰੀ ਆਹ ਜਿਹੜਾ ਆਹ ਜਿੱਥੇ ਲਿਖਿਆ ਹੋਣਾ ਹੋਵੇ एप्लीकेशन विशिंग टू प्रोवाइड बायोमैट्रिक्स सारा इलैक्ट्रॉनिक हों इलैक्ट्रॉनिकली लिखना है सारा नेम सिग्नेचर ते डेट ते आ थलड़ा नहीं भरना हों उपर वाला ही सिर्फ वहीं तो एक पहले ही अगे टाइम पर पहुंचे हाँ तो 10 की अपनी अपॉइंटमेंट ही तो 10:05 इतने पहुँच गए हाँ तो चल इना टाइम का नहीं कोई चक्कर हों क्योंकि स्लॉट वाइज अंदर घलाउंदे ना जिस तरह 10 तो लैके 10:30 का इस तरह स्लॉट होंगे तो 10 वाले इस तरह बच्चे घलाई घुलाई जाते हैं ਤੇ ਬਾਕੀ ਜਿਸ ਤਰ੍ਹਾਂ ਅਸੀਂ ਪਹਿਲਾਂ ਗਏ ਤੇ ਉਹ ਆਂਦੇ ਉਹ ਮਤਲਬ ਜਿਹੜਾ ਤੁਸੀਂ ਹੱਥ ਨਾਲ ਲਿਖਿਆ ਉਹ ਨਹੀਂ ਚੱਲਣਾ ਪ੍ਰਿੰਟਡ ਕਰਾ ਕੇ ਲਿਆ ਜੇ ਕੋਈ ਵਲੌਗ ਵੇਂਦਾ ਆ ਉਹ ਪ੍ਰਿੰਟਡ ਇਲੈਕਟ੍ਰੋਨਿਕਲੀ ਪ੍ਰਿੰਟਡ ਜਿਸ ਤਰ੍ਹਾਂ ਮੈਂ ਦੱਸਿਆ ਨਾ ਮਗਰ ਉਹ ਜਿਹੜਾ ਪੇਜ ਉਹ ਇਲੈਕਟ੍ਰੋਨਿਕਲੀ ਪ੍ਰਿੰਟਡ ਹੋਵੇ ਬਾਕੀ ਸਾਰਾ ਪੈਨ ਨਾਲ ਸੋ ਇਸ ਤਰ੍ਹਾਂ ਚੱਲਦਾ ਜੀ। ਸੋ ਯਾਰ ਮਗਰ ਚਲਾਣ ਵੀ ਉਹ ਗੱਡੀਆਂ ਦੇ ਰੋਂਗ ਪਾਰਕਿੰਗ ਜਿੰਨਾ ਪਾਰਕਿੰਗ ਉੱਥੇ ਹੈਗੀ ਵੀ ਨਹੀਂ ਹੁਣ ਕਰਨ ਕਿੱਥੇ ਪਰ ਚਲਾਣ ਕੱਟੀ ਜਾਂਦੇ ਆ ਮਗਰ ਛੱਡੀ ਫੇਰ ਹੀ ਖੋਲਾਂਗੇ ਹੋ ਗਿਆ ਆ ਆ ਗਿਆ ਜੇ ਫਿਰ ਇਹ ਆ ਗਿਆ ਜੇ ਪੂਰੇ 11 ਵਜੇ ਆ ਗਿਆ ਜੇ ਕਿੰਨੇ ਟਾਈਮ ਚ ਹੋ ਗਿਆ ਮਹਾ 20 ਮਿੰਟ ਲੱਗੇ ਨਾ ਉਹ ਤੇ ਇੱਕ ਹੀ ਉਹ ਕੋਈ ਫੂਸ ਤੇ ਉਹ ਡਾਉਣੀ ਨਹੀਂ ਤੇ 5-7-8 ਮਿੰਟ ਹੀ ਲੱਗਦੇ ਆ 5-7-8 ਮਿੰਟ ਹੀ ਲੱਗੇ ਜੋ ਸਾਰੇ ਆਪਣਾ PPRG ਵਾਲਾ ਸਿਸਟਮ ਜਾ ਹੁੰਦੇ ਤੇ ਇੱਧਰ ਤੁਸੀਂ ਡਿਜ਼ਾਈਨ ਚੈੱਕ ਕਰੋ ਮੜਾਇਆ ਐਨਕਾ ਦਾ ਵਿਖਾ ਦੋ ਮਗਰ ਕੋਈ ਫਿਰ ਅਰੇ ਇੱਕ ਹੋਰ ਚੀਜ਼ ਵਿਖਾਵਾਂ ਤੁਹਾਨੂੰ ਇੱਧਰ ਦੇਖੋ ਫਿਰ ਉਹਨਾਂ ਕੈਨੇਡਾ ਦੀ ਸਿਮ ਵੀ ਦਿੱਤੀ ਨਾਲ ਦਾ ਓਨਲੀ ਸਿਮ ਕਾਰਡ ਯੂ ਵਿਲ ਨੀਡ ਇਨ ਕੈਨੇਡਾ ਕੈਨੇਡਾ ਦੀ ਸਿਮ ਕਾਰਡ ਪਤਾ ਨਹੀਂ ਹੁਣ ਹੈਗੀ ਕਾਦੀ ਆ ਇਹ ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ ਕੈਨੇਡਾ ਵਾਲੀ ਸਿਮ ਵੀ ਮਿਲ ਗਈ ਆ ਕਹਿੰਦੇ ਖੁਸ਼ੀ ਨਹੀਂ ਸਵਾਲੀ ਜਾਂਦੀ ਠੀਕ ਠੀਕ ਹੈ ਤੇ ਆਹ ਦੇ ਤੁਸੀਂ ਡਿਜ਼ਾਈਨ ਦੀਆਂ ਗੱਲਾਂ ਛੱਡ ਹੀ ਸਕਦੇ ਇਹ ਵੀ ਆਪਾਂ ਨੈਕਸਟ ਬਲੌਗ ਵਿੱਚ ਦੱਸਾਂਗੇ ਇਹ ਕਾਤੋਂ ਇਹ ਇਹ ਵੀ ਤੁਹਾਨੂੰ ਰਾਜ ਖੋਲਾਂਗੇ ਵੀ ਇਹ ਕਾਲੇ ਵਾਸਤੇ ਆ ਕਾਹ ਕੇ ਮੁੰਡੇ ਦੀ ਰਿੰਗ ਸੈਰੇਮਨੀ ਹੋਈ ਆ ਤੇ ਹਰਿਆਣ ਕਦੇ ਨੇ ਪਤਾ ਨਹੀਂ ਕੀ ਇਹਨੇ ਬੰਨਿਆ ਹੁਣ ਲਾਲ ਜਿਹਾ ਅੱਛਾ ਉਹ ਵੀ ਇੱਕ ਡਾਇਰੈਕਸ਼ਨ ਕਿੱਧਰ ਜਾਈ ਜਾਂਦਾ ਕਿੱਧਰ ਜਾਈ ਜਾਂਦਾ ਪਤਾ ਨਹੀਂ ਲੱਗਦੇ ਨੂੰ ਨਹੀਂ ਮੈਂ ਕਿਹਾ ਕਿ ਤੈਨੂੰ ਟੈਟਨ ਸੈੱਟ ਕਰਾਉਂਗਾ ਨਹੀਂ ਨਹੀਂ ਮਾਮ ਮੈਂ ਤੈਨੂੰ ਦੱਸਿਆ ਫਾਈਨਲੀ ਗਾਇਸ
ਅੱਜ ਹੈਗਾ ਥਰਸਡੇ ਤੇ ਗੁਰਲਾਲ ਦਾ ਜਿਹੜਾ ਪਾਸਪੋਰਟ ਆ ਆ ਗਿਆ ਆਪਾਂ ਮੰਗਲਵਾਰ ਹਾਂ ਮੰਗਲਵਾਰ ਦੇ ਕੇ ਆਏ ਹਾਂ ਪਾਸਪੋਰਟ ਇਹਦਾ ਤੇ ਪੂਰਾ ਬੰਦ ਕਿੰਨਾ ਟਾਈਮ ਲੱਗਾ 9 ਦਿਨਾਂ ਬਾਅਦ ਇਹਦਾ ਪਾਸਪੋਰਟ ਆ ਗਿਆ ਅੱਜ ਬਲੂ ਡਾਟ ਵਾਲੇ ਦਾ ਫੋਨ ਆਇਆ ਸੀਗਾ ਤੇ ਹੁਣ ਆਪਾਂ ਪਾਸਪੋਰਟ ਕਰਦੇ ਹਾਂ ਪਿੱਕ ਉਹ ਕਹਿੰਦੇ ਸੀ ਕਿ 6 ਵਜੇ ਤੋਂ ਪਹਿਲਾਂ ਕਰ ਲਿਓ ਸੋ ਚਲੋ ਫਿਰ ਚੱਲਦੇ ਹਾਂ ਆਪਾਂ ਬਲੂ ਡਾਟ ਯਾਰ ਜੇ ਆਪਾਂ ਗੂਗਲ ਤੇ ਲੋਕੇਸ਼ਨ ਮਾਰਦੇ ਹਾਂ ਤੇ ਉਹ ਦੂਸਰੀ ਸਾਈਡ ਆਉਂਦੀ ਜੋ ਆਪਣੇ ਹੋਰ ਕਿਸੇ ਬੰਨੇ ਤੇ ਉਸ ਤਰ੍ਹਾਂ ਬਲੂ ਡਾਟ ਇੱਥੇ ਹੈਗਾ ਜੋ ਜੇ ਬਲੂ ਡਾਟ ਦੀ ਸਿੱਧੀ ਲੋਕੇਸ਼ਨ ਮਾਰਦੇ ਆ ਨਾ ਸਰਚ ਉਹ ਹੋਰ ਕਿਸੇ ਰੋਡ ਤੇ ਆਉਂਦੀ ਤੇ ਉਸ ਤਰ੍ਹਾਂ ਬਲੂ ਡਾਟ ਇੱਥੇ ਆਪਣਾ ਸੈਮਸੰਗ ਦੀ ਮਾਰਕੀਟ 'ਚ ਆਧਾਰ ਕਾਰਡ ਦੀ ਕਾਪੀ ਜੀ ਕਰਾਉਣੀ ਹੈਗੀ ਉਹ ਆਪਾਂ ਕਰਾ ਲਈ ਆ ਉਹ ਉੱਥੇ ਦੇਣੀ ਪੈਂਦੀ ਕਾਪੀ ਜਦੋਂ ਆਪਾਂ ਕੋਈ ਬਲੂ ਡਾਟ ਤੋਂ ਪਾਰਸਲ ਉਹ ਲੈਣਾ ਨਾ ਕੋਈ ਵੀ ਚੀਜ਼ ਅਤੇ ਉਹਨਾਂ ਆਧਾਰ ਕਾਰਡ ਦੀ ਕਾਪੀ ਦੇਵਾਂਗੇ ਤਾਂ ਫਿਰ ਉਹਨਾਂ ਨੇ ਆਪਾਂ ਨੂੰ ਦੇਣਾ ਜੇ ਪਾਸਪੋਰਟ ਸੋ ਫਾਈਨਲੀ ਗਾਈਸ ਆ ਗਿਆ ਪਾਸਪੋਰਟ ਪ੍ਰਿੰਟ ਹੋ ਗਿਆ ਗੁਰਲਾਲ ਦਾ ਕਰਦੇ ਫਿਰ ਇਨਬੋਕਸਿੰਗ ਜੀ ਖੋਲਦੇ ਤਰੀਕਾ ਜਾਂਦਾ ਸਬਮਿਸ਼ਨ ਲੈਟਰ ਹੀ ਕਿਆ ਪਾਸਪੋਰਟ ਜਾ ਪਾਸਪੋਰਟ ਤੇ ਫਿਰ ਆ ਗਿਆ ਮੁੰਡੇ ਦਾ ਪ੍ਰਿੰਟ ਹੋ ਗਏ ਤੇ 9 ਕੁ ਦਿਨ ਲੱਗੇ ਆ ਸੋ ਬਾਕੀ ਹੁਣ ਫਿਰ ਕਰਦੇ ਅੱਗੇ ਪ੍ਰੋਸੈਸ ਆਪਾਂ ਅੱਗੇ ਕਰਦੇ ਫਿਰ ਤਿਆਰੀਆਂ ਤੁਰੀਆਂ ਸ਼ੁਰੂ ਸਾਰੀਆਂ ਉਸ ਤਰ੍ਹਾਂ ਯਾਰ ਜਿਹੜੀ ਉਹ ਨਾ ਬਲੂ ਡਾਟ ਦੀ ਲੋਕੇਸ਼ਨ ਦੱਸੀ ਆ ਨਾ ਉਹ ਉਹਨਾਂ ਜੇ ਆਪਾਂ ਐਗਜੈਕਟ ਲੋਕੇਸ਼ਨ ਜਿਹੜੀ ਉਹਨਾਂ ਦੱਸੀ ਉਹ ਜੇ ਮਾਰਦੇ ਆ ਉਹ ਹੋਰ ਕਿਸੇ ਪਾਸੇ ਲੈ ਜਾਂਦੀ ਆ ਪਰ ਜਿਹੜਾ ਜਿੱਥੇ ਪਾਸਪੋਰਟ ਆਉਂਦਾ ਹੈ ਉਹ ਹੈਗਾ ਨੀਅਰ ਆ ਸੈਮਸੰਗ ਦਾ ਸਰਵਿਸ ਸੈਂਟਰ ਆ ਉਹਦੇ ਲਾਗੇ ਆ ਗੁਰਲਾਲ ਦੀ ਯਾਰ ਕਰਦੀ ਆ ਫਿਰ ਪੈਕਿੰਗ ਦੀ ਆ ਸਾਰੀ ਸਮਾਨ ਸਮੂਨ ਤੇ ਖਰੀਦ ਲਿਆ ਸੀਗਾ ਅੱਜ ਆਹ ਫੋਨ ਖਰੀਦ ਲਿਆ ਬਾਕੀ ਪੈਕਿੰਗ ਫਿਰ ਕਰ ਦਿੰਦੇ